भाई हरमनजीत सिंह जी, मेरा अगला सवाल ये रलता मिलता ही है कि जिस तरह इन्होंने लिख के लाया है कि बाबा दीप सिंह जी दोवें वेले शहीदी दी तैयार करके संगत नूं छकाउंदे सन, जिस तरह नशियां दी प्रमोशन आपां पिछलियां लाए हुए पत्थरां तों वेख रहे हां या साडियां जथेबंदियां विच चल रही है, तुसीं की समझदे हो इन्हां दा महाकाल महाकाल दा शराब पी के ऐदां भड़कदा जिद्दां जंगल विच शेर दा बच्चा भड़कदा हुंदा। अच्छा जी, हां जी, हुण इहनां नूं कोई पुछण वाला होवे कि जे तुहाडा रब्बी इह कम करदा जेड़े अपने पेंडू बंदे शराब पी के बाहर मगे मारते फिरते आ, कोई ब्रैम्पटन दी सड़कां ते मगे मारदा फिरदा ते कौम दी बदनामी कराउंदे आ, ते उहनां विच ते महाकाल दे विच की फर्क रह गया? इही कह सकदे जी, ओह महाकाल दे काफी नेड़े हो, महाकाल दे पक्के सिक्कर कह सकदे, दो बाहां वाला महाकाल है। ते सो गां जा के कहंदे आ के दृढ़ दाड़ करार दवाय सेत उदंग जी भजत दुष्ट बलोक जुदंग मद मत कृपाण कराल तरंग जय सद सुरा सुरंग उचरंग। ये कहते जिहड़ा महाकाल आ उदो दंद भी भजदे आ। अच्छा जी, ये महाकाल दा कहते जो मद मत, जो मद दा मतलब हुंदा शराब, मत दा मतलब जिहड़े शराब च मत, जिहड़ी शराब च मत रुझ जाएगी शराब च जो महाकाल पी लैंदा, ते जो कहते कृपाण धारण करके युद्ध नूं जांदा ते कहते वड्डे वड्डे दैत ते देवते उहदी बड़ी इज्जत करदे आ, माण करदे। तुम कहो मैं प्रथम अनायो, धन निमित मैं दर्भ लुटायो, पाहन की पूजा नहीं करी है, महाकाल के पायन पर है। यानी के तुम कहो मैं प्रथम अनायो, जिदा जिदा मैं इन्हीं उदे करना चाहिए, धन नमें तो मैं दर्ब लुटाया कि धन ते धन करके कि जिहड़ा तू पंडित आ कि तू ब्राह्मण नूं कहा कि इस करके तू जिहड़ा धन करके तू अपना नहीं सारा कुछ लुटाई जाना, तू देनी भटके आया, इदां कर तू पाहन की पाहन की पूजा ना करया कर, पत्थर की पूजा ना करया कर, महाकाल के पान परिए के महाकाल के तू पैरी पड़ महाकाल को सिख कर मदरा पान पवाए। यानी के मतलब यह है कि तब दिज, दिज का मतलब हुंदा ब्राह्मण, फिर ब्राह्मण ने महाकाल नूं ध्याया, सरता मैं पानन बहाया, सरता नदी नूं कहिंदे आ, नदी विच उहने अपना पत्थर सिट दित्ता, रोड़ दित्ता, पत्थर नूं पूजा छड़ती, दूजे कानूं ना किन्हूं जाना, होर नहीं उहने किसे नूं भी मन्निया, तहां मिस्र पर हाल बहाना, इह मिस्र दा हाल हो गया, होर जिहड़ी किसे देवी देवतिआं दी पूजा छड़ दित्ती उहने, इह छल सौ मिश्रै छला पाहन दे बहाए, इस तरह जिहड़ी इस्तरी सी उहने मिश्र जिहड़ा सी ब्राह्मण, मिश्र ब्राह्मण भी कहिंदे आ कि उहनूं छल लिया, उहनूं जिहड़ी के अपना चेला बना लिया, महाकाल दा चेला बनाता उहनूं, जिहड़ी अपने धर्म विच उहदा धर्म बदलाता, उहनूं अपने धर्म दा बना लिया, किस तरह बनाया, महाकाल को सिख कर मदरा भांग पवाए, कि उहनूं महाकाल दा सिख बनाउण लई मदरा ते भंग पड़ाई। ਇਹ ਬਿਲਕੁਲ ਮੈਨੂੰ ਉਸ ਤਰ੍ਹਾਂ ਹੀ ਲੱਗ ਰਿਹਾ ਜਿਸ ਤਰ੍ਹਾਂ ਸਾਡੇ ਨਗਰ ਦੀ ਗੱਲ ਹੈ ਜੀ। ਹਾਂਜੀ, ਕਿਸ ਨਾਲ ਰਲਦੀ ਮਿਲਦੀ ਹੋਈ ਆ। ਅੱਛਾ ਜੀ, ਉਹ ਬੜਾ ਸਾਰਾ ਇੱਕ 407 ਟੈਂਪੂ ਜਿਹਾ ਲੈ ਕੇ ਆ ਜਾਂਦੇ ਸੀ ਸਾਡੇ ਪਿੰਡ। ਅੱਛਾ ਜੀ, ਕਾਰ ਸੇਵਾ ਦੇ ਨਾਂ ਥੱਲੇ, ਨਾਲੇ ਤਾਂ ਲੋਕਾਂ ਤੋਂ ਉਹਨਾਂ ਨੇ ਬੋਰੀਆਂ ਲੈ ਕੇ ਜਾਣੀਆਂ ਕਣਕ ਦੀਆਂ। ਹਾਂਜੀ, ਪਰ ਬੋਰੀਆਂ ਤੋਂ ਪਹਿਲਾਂ ਉਹ ਕੀ ਕਰਦੇ ਸੀ, ਸਵੇਰੇ ਸਵੇਰੇ ਆ ਕੇ 2 ਘੰਟੇ ਜਿਹਨੂੰ ਤੁਸੀਂ ਸ਼ੀਤੀ ਕਹਿ ਕਹਿੰਦੇ ਹੋ ਕਿ ਤਿਆਰ ਕਰਕੇ ਸਾਡੇ ਪਿੰਡ ਦੇ ਚੌਧਰੀਆਂ ਨੂੰ ਛਕਾ ਦਿੰਦੇ ਸੀ। ਹਾਂਜੀ, ਉਸ ਤੋਂ ਬਾਅਦ ਚੌਧਰੀਆਂ ਨੂੰ ਨਾਲ ਲੈ ਕੇ ਕਈ ਤਾਂ ਜਾਣ ਜੋ ਕੇ ਰਹਿੰਦੇ ਨਹੀਂ ਸੀ ਬਜ਼ਾਰ ਉੱਥੇ ਲੜ ਜਾਂਦੇ ਸੀ। ਹਾਂਜੀ, ਤੇ ਪਹਿਲਾਂ ਉਹਨਾਂ ਦੇ ਘਰੋਂ ਭਰ ਲੈਣੀਆਂ ਬੋਰੀਆਂ, ਮੁੜ ਕੇ ਅੱਧੇ ਪਿੰਡ ਨੂੰ ਲੁੱਟ ਕੇ ਉਹ ਟੈਂਪੂ ਭਰ ਕੇ ਕਣਕ ਦਾ ਲੈ ਜਾਂਦੇ ਸੀ। ਉਹ ਅਕਸਰ ਸਾਡੇ ਪਿੰਡ ਵਾਲੇ ਦੂਜੇ ਸਾਲ ਉਹਨੂੰ ਡਾਂਗਾ ਕੱਢੀ ਫਿਰਨ, ਜਦੋਂ ਦੂਸਰੀ ਵਾਰੀ ਆਏ ਵੀ ਯਾਰ ਪਿਛਲੀ ਵਾਰੀ ਆਏ ਸੀ ਤਾਂ 2 ਦਿਨ ਸਾਡੇ ਪਿੰਡ ਦਾ ਸਰਪੰਚ ਨਹੀਂ ਸੀ ਉੱਠਿਆ, ਤੇ ਤੁਸੀਂ ਐਤਕੀ ਫੇਰ ਆ ਗਏ, ਨਾਲੇ ਟੈਂਪੂ ਤੁਸੀਂ ਉਹਦਾ ਕਣਕ ਦਾ ਭਰ ਕੇ ਲਏ। ਹਾਂਜੀ, ਇਹ ਤੁਹਾਡੀ ਗੱਲ ਬਹੁਤ ਦਰੁਸਤ ਆ, ਇਹ ਤੁਹਾਡੇ ਪੂਰਾ ਪਿੰਡਾਂ 'ਚ ਵੀ ਵਰਤਦੀ ਆ। ਮੈਂ ਤੁਹਾਨੂੰ ਆਪਣੇ ਪਿੰਡ ਦੀ ਗੱਲ ਦੱਸਦਾ, ਇੱਕ ਵਾਰ ਸਾਡੇ ਪਿੰਡ ਦਾ ਆਪ ਇੱਕ ਨਿਹੰਗ ਸਿੰਘ ਬਣਿਆ ਸੀ, ਉਹ ਆਪਣੇ ਜਿਹੜੇ ਮਕੰਦਪੁਰ ਤਰਨਾ ਦਲ ਦੇ ਵਿੱਚ ਭਰਤੀ ਸੀਗਾ,
ਤੇ ਉਹ ਜੋ ਤਰਨਾ ਦਲ ਵਿੱਚ ਭਰਤੀ ਸੀ ਉਹਨਾਂ ਨੇ ਉਹਨੂੰ ਦੋ ਫਰਲੇ ਦੇਤੇ ਸੀ ਜਥੇਦਾਰ ਦੋ ਫਰਲੇ ਆਣਾ ਸੀਗਾ ਉਹ ਪਰ ਗੱਲ ਇਹ ਸੀ ਜਦੋਂ ਉਹ ਆਪਣਾ ਲਾਇਸੈਂਸ ਰਿਨਿਊ ਕਰਾ ਕੇ ਆਉਂਦਾ ਸੀ ਉਦੋਂ ਆ ਕੇ ਦਾੜੀ ਕੱਟ ਲੈਂਦਾ ਸੀ ਤੇ ਰੋਜ਼ ਭੰਗ ਪੀਂਦਾ ਸੀ ਬੇ ਦਾੜੀ ਕੱਟਣੀ ਛੱਡ ਦਿੰਦਾ ਸੀ ਜਾਨੀ ਸਾਲ ਤੇ ਫੇਰ ਉਡੀਕ ਵੱਡੀ ਹੋ ਜਾਂਦੀ ਸੀ ਜਿੱਡੀ ਕੇ ਪਹਿਲਾਂ ਸੀ ਸੋ ਉਹਨੇ ਕੀ ਕਰਨਾ ਉਹ ਵੀ ਭੰਗ ਬੜੀ ਪੀਂਦਾ ਸੀ ਇੱਕ ਵਾਰ ਉਹਨੇ ਭੰਗ ਦਾ ਰਗੜਾ ਲਾਇਆ ਤੇ ਉਹ ਨਾਲ ਦਾ ਇੱਕ ਹੋਰ ਨਹੰਗ ਆ ਗਿਆ ਦੋਹਾਂ ਨੇ ਰਗੜਾ ਲਾ ਕੇ ਭੰਗ ਨੂੰ ਤੇ ਪੀ ਲਈ ਉਹ ਸੀਗੀ ਜਿਆਦਾ ਸਟਰੋਂਗ ਉਹਨੇ ਅੱਧੀ ਕੀ ਪੀ ਹੋਈ ਸਾਰੀ ਦਾ ਪੀ ਨਹੀਂ ਹੋਈ ਅੱਧਾ ਉਹਨਾਂ ਦਾ ਕੁੱਤਾ ਪੀ ਗਿਆ ਸੋ ਇਸ ਕਰਕੇ ਜਿਹੜਾ ਕੁੱਤਾ ਸੀ ਉਹਨੇ ਵੀ ਭੰਗ ਪੀ ਲਈ ਇਹ ਤਾਂ ਦੋ ਜਿਹੜੇ ਨਹੰਗ ਇਹ ਤਾਂ ਭੰਗ ਪੀ ਕੇ ਲਿਟੇ ਰਹੇ ਇਹਨਾਂ ਨੂੰ ਕੋਈ ਸੁਰਤ ਨਹੀਂ ਸੀ ਕੀ ਹੁੰਦਾ ਕੀ ਨਹੀਂ ਉਹਨਾਂ ਦਾ ਜਿਹੜਾ ਕੁੱਤਾ ਸੀ ਉਹਦੇ ਮੂੰਹ 'ਚ ਝੱਗ ਜਾਣ ਲੱਗ ਪਈ ਅੱਛਾ ਜੀ ਉਹ ਕੁੱਤਾ ਨਾਲੇ ਝੱਗ ਜਾਵੇ ਨਾਲੇ ਪਿਛਾ ਨੂੰ ਤੁਰਨ ਦੀ ਕੋਸ਼ਿਸ਼ ਮੂਰ ਨੂੰ ਕਰੇ ਪਰ ਉਹਦਾ ਪੈਰ ਪਿਛਾ ਨੂੰ ਜਾਵੇ ਜੀ ਤੇ ਉਹ ਫੇ ਗੱਲ ਸੀ ਤੇ ਉਹ ਕਿਹਾ ਕੁੱਤਾ ਮਾਰਨਾ ਚਾਹੀਦਾ ਜੀ ਤੇ ਉਹ ਕੁੱਤਾ ਫੇ ਮਾਰ ਨਹੀਂ ਸਕੇ ਕੋਈ ਕਾਰਨ ਕਿਉਂਕਿ ਮੈਂ ਉਹਦਾ ਛੋਟਾ ਸੀਗਾ ਮੈਂ ਜਿਹੜੀ ਆਪਣੇ ਡੈਡੀ ਦੇ ਪੁੱਛ ਚੜੇ ਸੀ ਮੈਂ ਪੁੱਛ ਚੜਿਆ ਰਿਹਾ ਮੈਂ ਉਤਰਿਆ ਨਹੀਂ ਇਸ ਕਰਕੇ ਕੁੱਤਾ ਮਾਰਨਾ ਹੋਇਆ ਡੈਡੀ ਸਮਝ ਸੀ ਕਿ ਇਹਨੇ ਕੁੱਤੇ ਨੂੰ ਦੂਜੇ ਨੇ ਵੱਢ ਲਿਆ ਕਿ ਸੱਪ ਸੁੱਪ ਖਾ ਲਿਆ ਜਾਂ ਇਹਨੇ ਕੋਈ ਜ਼ਹਿਰ ਜੂਰ ਚੜ ਗਈ ਇਹਦਾ ਪਸ਼ੂਆਂ ਨੂੰ ਵੀ ਮਾਰ ਦੂ ਜ਼ਹਿਰ ਚੜਾ ਕੇ ਖੜਕ ਗਿਆ ਪਰ ਜੋ ਦੂਜੇ ਦਿਨ ਨੇ ਕਿਹਾ ਤਾਂ ਕੁੱਤਾ ਬੜਾ ਸੋਹਣਾ ਦੂਜੇ ਕੁੱਤਾ ਬੜਾ ਸੋਹਣਾ ਇਹਨੇ ਤੇ ਡੈਡੀ ਨੇ ਪੁੱਛਿਆ ਕਿ ਭਾਈ ਇਹ ਕੀ ਹੋਇਆ ਨਹੰਗ ਉਹ ਕਹਿੰਦੇ ਇਹਨੇ ਆਹ ਕੁੰਡੇ 'ਚ ਪਿਆ ਸੀ ਜਿਹੜਾ ਬਚਿਆ ਆ ਅੱਧਾ ਬਚਿਆ ਸੀ ਅੱਧੇ ਅੱਧੇ 'ਚ ਅੱਧਾ ਉਹ ਪੀ ਗਿਆ ਯਾਨੀ ਕੋਟਰ ਜਿਹੜੀ ਬਣਾਈ ਸੀ ਇਹਨੇ ਚੌਥਾ ਹਿੱਸਾ ਉਹ ਕੁੱਤਾ ਪੀ ਗਿਆ ਸੀ ਭੰਗ ਸੋ ਆਹ ਹਾਲ ਤਾਂ ਉਸੇ ਪੰਜਾਬ 'ਚ ਹੁੰਦਾ ਭੰਗ ਦੇ ਨਾਲ ਪਰ ਹੈਰਾਨੀ ਦੀ ਹੱਦ ਹੈ ਤੇ ਲੋਕ ਜੇ ਅਕਸਰ ਕਹੇ ਜੈਸਾ ਸੇ ਵੋ ਤੈਸਾ ਹੋ ਹਾਂਜੀ ਜਿਸ ਚੀਜ਼ ਨੂੰ ਅਸੀਂ ਆਦਰਸ਼ ਮੰਨ ਲਾਂਗੇ ਆਈਡੀਅਲ ਮੰਨ ਲਾਂਗੇ ਗੁਰੂ ਮੰਨ ਲਾਂਗੇ ਰੱਬ ਮੰਨ ਲਾਂਗੇ ਕੁਦਰਤੀ ਗੱਲ ਹੈ ਕਿ ਹੌਲੀ ਹੌਲੀ ਅੱਜ ਨਹੀਂ ਤਾਂ ਕੱਲ ਨੂੰ ਅਸੀਂ ਉਹਦੇ ਵਰਗੇ ਹੁੰਦੇ ਚਲੇ ਜਾਂ ਹਾਂਜੀ ਹੁਣ ਆਪਾਂ ਦੇਖਦੇ ਹਾਂ ਆਪਾਂ ਗੁਰੂ ਸਾਹਿਬ ਦੀਆਂ ਗੱਲਾਂ ਕਰਦੇ ਆ ਆਪਾਂ ਗੁਰੂ ਸਾਹਿਬ ਦੀਆਂ ਇਤਿਹਾਸਿਕ ਇਤਿਹਾਸ ਸੁਣਦੇ ਆ ਕਿ ਗੁਰੂ ਸਾਹਿਬ ਨੇ ਉੱਥੇ ਉਹ ਕੀਤਾ ਉੱਥੇ ਉਹ ਕੀਤਾ ਗੁਰੂ ਸਾਹਿਬ ਨੇ ਕਿ ਪੱਥਰਾਂ ਨੂੰ ਪੂਜਣ ਦੀ ਮਨਾਹੀ ਕੀਤੀ ਆਪਾਂ ਹੁਣ ਨਹੀਂ ਪੂਜਦੇ ਪੱਥਰਾਂ ਨੂੰ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਬਜਰ ਕਰਤਾ ਨਹੀਂ ਕਰਨੀ ਅਸੀਂ ਨਹੀਂ ਕਰਦੇ ਬਜਰ ਕਰਤਾ ਅਸੀਂ ਨਾ ਚੀਚਿਆਂ ਤੋਂ ਬਚਦੇ ਆ ਜਿੱਦਾਂ ਜਿੱਦਾਂ ਗੁਰਬਾਣੀ ਪੜ੍ਹਦੇ ਆ ਅਸੀਂ ਉਦਾਂ ਆ ਗੁਰਬਾਣੀ ਸਾਨੂੰ ਕਹਿੰਦੀ ਆ ਕਿ ਤੁਸੀਂ ਇਹ ਜਿਹੜੇ ਮਨਮਤੀ ਕਰਮ ਨਹੀਂ ਕਰਨੇ ਵਰਤ ਨਹੀਂ ਰੱਖਣੇ ਆਪਾਂ ਨਹੀਂ ਵਰਤ ਰੱਖਦੇ ਜਿਹੜੇ ਗੁਰਬਾਣੀ ਨੂੰ ਪੜ੍ਹਨ ਵਾਲਿਆ ਉਹ ਬਿਲਕੁਲ ਤੁਸੀਂ ਦਰਸਤ ਫਰਮਾਇਆ ਇਹ ਉਹਨਾਂ ਦਾ ਜੀਵਨ ਉਹਨਾਂ ਗੁਰਸਿੱਖੜਿਆਂ ਦਾ ਜੀਵਨ ਆ ਗੁਰ ਕਹੇ ਸੋ ਕਾਰ ਕਮਾਏ ਜੀਓ ਤਿਆਗੇ ਮਨ ਕੀ ਮਤੜੀ ਹਾਂਜੀ ਵਿਸਾਰੇ ਦੂਜਾ ਭਾਉ ਜੀ ਹਾਂਜੀ ਇਉਂ ਹੋਵੇ ਹਰ ਦਸਾ ਬੜਾ ਲੱਗੇ ਨਾ ਤੱਤੀ ਭਾਉ ਜੀ ਤੋ ਸਤਿਗੁਰਾਂ ਦਾ ਹੁਕਮ ਜਿੱਦਾਂ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ ਗੁਰਮੁਖ ਹੋਏ ਸੋ ਭਾਉ ਕਰੇ ਆਪਣ ਆਪ ਛਾਨੇ ਹਾਂਜੀ ਸਾਖੀਆਂ ਬਾਰੇ ਜਾਂ ਸਿੱਖਿਆ ਜਿਹੜੀ ਹੈ ਗੁਰੂ ਸਾਹਿਬਾਨ ਦੀ ਉਹ ਸਮੁੱਚੀ ਸਾਧ ਸੰਗਤ ਸਮੁੱਚੀ ਦੁਨੀਆ ਲਈ ਹੈ ਵਿਸ਼ਵ ਲਈ ਹੈ ਤੇ ਜੇਕਰ ਅਸੀਂ ਉਹ ਸਿੱਖਿਆ ਤੇ ਚੱਲ ਕੇ ਆਪਣੀ ਜ਼ਿੰਦਗੀ ਨੂੰ ਉੱਚਿਆਂ ਸੁੱਚਿਆਂ ਤੇ ਆਦਰਸ਼ਾਂ ਨੂੰ ਉੱਚੇ ਸੁੱਚੇ ਰੱਖਾਂਗੇ ਤਾਂ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਵੀ ਇਹਨਾਂ ਵਿਕਾਰਾਂ ਇਹਨਾਂ ਆਪਾਂ ਕਹਿ ਸਕਦੇ ਹਾਂ ਭਾਵਜਨਾ ਤੋਂ ਪਾਰ ਕਰ ਸਕਾਂਗੇ ਪਰ ਜੇਕਰ ਸਾਡਾ ਆਦਰਸ਼ ਹੀ ਬੜਾ ਲੋਅ ਹੋਊਗਾ ਬੜਾ ਨੀਵੇਂ ਪੱਧਰ ਦਾ ਹੋਊਗਾ ਕੁਦਰਤੀ ਗੱਲ ਆ ਉਹ ਵਿਕਾਰ ਆਟੋਮੈਟਿਕਲੀ ਸਾਡੇ ਅੰਦਰ ਆਉਣਗੇ ਕਿਉਂਕਿ ਮਨ ਹਮੇਸ਼ਾ ਹੀ ਬੁਰਿਆਈਆਂ ਵੱਲ ਨੂੰ ਜਾਂਦਾ ਮਨ ਉੱਚੇ ਬੁਰਿਆਈਆਂ ਤੇ ਨਸ਼ਿਆਂ ਬਾਰੇ ਗੁਰਮੁਖ ਦਾ ਕੀ ਕਨਸੈਪਟ ਆ ਉਹ ਤੁਸੀਂ ਕਲੀਅਰ ਕਰੋ ਹਾਂਜੀ ਗੁਰਬਾਣੀ ਨੇ ਨਸ਼ਿਆਂ ਬਾਰੇ ਬਹੁਤ ਵਿਚਾਰ ਕੀਤੀ ਖੁੱਲ ਕੇ ਸਾਨੂੰ ਦੱਸਿਆ ਕਿ ਨਸ਼ੇ ਕੀ ਆ ਇਹ ਕੀ ਕਰਦੇ ਆ ਸਾਨੂੰ ਗੁਰਬਾਣੀ ਕਹਿੰਦੀ ਦੁਰਮਤ ਮਦਯੋ ਪੀਵਤੇ ਬਿਖਲੀ ਪਤ ਕਮਲੀ ਰਾਮ ਰਸਾਇਣ ਜੋ ਰਤੇ ਨਾਨਕ ਸਚਮਲੀ ਗੁਰੂ ਸਾਹਿਬ ਸਾਨੂੰ ਇਹ ਜਿਹੜੇ ਨਸ਼ੇ ਆ ਦੁਨਿਆਵੀ ਨਸ਼ੇ ਆ ਇਹਨਾਂ ਤੋਂ ਵਰਜਦੇ ਗੁਰਮਤ ਸਾਨੂੰ ਇਹਨਾਂ ਨਸ਼ਿਆਂ ਤੋਂ ਵਰਜਦੀ ਆ ਗੁਰੂ ਸਾਹਿਬ ਕਹਿੰਦੇ ਜੇ ਨਸ਼ਾ ਕਰਨਾ ਤਾਂ ਵਾਹਿਗੁਰੂ ਦੇ ਨਾਮ ਦਾ ਕਰੋ ਅਸਲੀ ਨਸ਼ਾ ਕਰੋ ਇਹ ਜਿਹੜੇ ਦੁਨਿਆਵੀ ਨਸ਼ੇ ਆ ਇਹਦਾ ਦੁਰਮਤ ਮਦਯੋ ਪੀਵਤੇ ਬਿਖਲੀ ਪਤ ਕਮਲੀ ਇਹਦਾ ਜਾਨੀ ਕਿ ਮੂਰਖਾਣਾ ਕੰਮ ਆ ਯਾਨੀ ਕਮਲਿਆਂ ਦਾ ਕੰਮ ਆ ਇਹ ਅਕਲਮੰਦਾਂ ਦਾ ਕੰਮ ਨਹੀਂ ਔਰ ਇਹ ਬੇਇੱਜ਼ਤੀ ਕਰਾਉਣ ਦੇ ਤੁਲ ਹੈ ਹਾਂਜੀ ਕਿਉਂਕਿ ਬੰਦਾ ਨਸ਼ੇ ਕਰਕੇ ਵੀ ਡਿੱਗਦਾ ਕੋਈ ਨਾਲੀ 'ਚ ਡਿੱਗਦਾ ਕੋਈ ਕਿਤੇ ਡਿੱਗਦਾ ਕੋਈ ਮਾਂ ਭੈਣ ਨੂੰ ਗੱਦੀਆਂ ਗਾਲਾਂ ਕੱਢਦਾ ਕੋਈ ਕੁੱਟ ਖਾਂਦਾ ਕੋਈ ਕੁਛ ਕਰਦਾ ਫਿਰ ਗੁਰਬਾਣੀ ਕਹਿੰਦੀ ਹੈ ਮਾਨਸ ਭਰਿਆ ਆਣ ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ ਜਿਤ ਪੀਤੇ ਮਤ ਦੂਰ ਹੋਏ ਵਰਗ ਪਵੇ ਵਿੱਚ ਆਏ ਆਪਣਾ ਪਰਾਇਆ ਨਾ ਪਛਾਣੀ ਖਸਮ ਤੱਕੇ ਖਾਏ ਜਿਤ ਪੀਤੇ ਖਸਮ ਵਿਸਰੇ ਦਰਗਹਿ ਮੇਰੇ ਸਜਾਏ ਝੂਠਾ ਮਤ ਮੂਲ ਨਾ ਪੀਚੀ ਜਿਹਨਾਂ ਸਾਡੀ ਮਤ ਦੂਰ ਹੋਵੇ ਜਿਹਨਾਂ ਅਸੀਂ ਕੋਈ ਵੀ ਚੰਗਾ ਡਿਸੀਜਨ ਲੈਣ ਤੋਂ ਉੱਕ ਜਾਈਏ।